एवरीवन ਹੁਣ ਨਾ ਅਸੀਂ ਸ਼ਾਵਰ ਕਰ ਲਿਆ, ਬਸ ਅਸੀਂ ਰੈਡੀ ਹੋ ਰਹੇ ਹਾਂ ਐਂਡ ਸਾਡਾ ਬ੍ਰੇਕਫਾਸਟ ਆ ਗਿਆ ਹੁਣ ਤੇ ਮੈਂ ਤੁਹਾਨੂੰ ਦਿਖਾਣੀ ਕਿ ਬ੍ਰੇਕਫਾਸਟ ਦੇ ਵਿੱਚ ਸਾਨੂੰ ਕੀ ਕੀ ਮਿਲਿਆ ਹੈ। ਸੋ ਹੇਅਰ ਵੀ ਗੋ। ਓਕੇ ਸੋ ਅਸੀਂ ਆਪਣੇ ਨਾ ਇੰਡੀਵਿਜੂਅਲ ਜਿਹੜੇ ਉਹ ਕੀਤੇ ਸੀ ਆਰਡਰ, ਇਹ ਫਰੂਟਸ ਹੈ ਐਂਡ ਦੈਨ ਜਿਹਨੇ ਜੋ ਵੀ ਆਰਡਰ ਕੀਤਾ ਸੀ ਉਹਨੂੰ ਉਸ ਤਰ੍ਹਾਂ ਦੇ ਸੀਰੀਅਲ ਮਿਲ ਗਏ ਆ। ਇਹ ਜਿੱਦਾਂ ਕਰਨ ਨੇ ਕੀਤੇ ਸੀ, ਜੈਸਿਕਾ ਨੇ ਵੀਟ ਪਿਕਸ ਕੀਤੇ ਸੀ, ਮੈਂ ਕੌਰਨਫਲੇਕਸ ਕੀਤੇ ਸੀ, ਪਾਪਾ ਨੇ ਮੂਜ਼ਲੀ ਕੀਤੀ ਸੀ। ਸੋ ਸਾਰਿਆਂ ਦੇ ਉਹ ਹੈ ਕਿ ਇਹ ਬਟਰ ਵਗੈਰਾ, ਪੀਨਟ ਬਟਰ, ਸੋ ਮਾਰਮਲੇਡ, ਸੋ ਥੀਸ ਥਿੰਗਸ। ਇਹ ਇੱਥੇ ਪਿਆ ਐਂਡ ਇਹ ਮਿਲਕ ਆ ਸੀਰੀਅਲ ਵਾਸਤੇ ਐਂਡ ਟੋਸਟ ਐਂਡ ਇੰਗਲਿਸ਼ ਮਫਿਨ ਐਂਡ ਸਮ ਯੋਗਰਟ। ਸੋ ਯੋਗਰਟ ਹੈ, ਮਫਿਨਸ ਹੈ ਐਂਡ ਜੂਸਿਸ ਹੈ, ਜਿਹੜੇ ਅਸੀਂ ਜੂਸਿਸ ਕੀਤੇ ਸੀ। ਇਹ ਟੋਸਟਰ ਵੀ ਪੀਸ ਦਿੱਤਾ ਸੋ ਵੀ ਕੈਨ ਟੋਸਟ ਅਵਰ ਬ੍ਰੈਡਸ। So this is all we got for our breakfast at the moment. रेडी नाउ ਅਸੀਂ ਹੁਣ ਸ਼ਾਵਰ ਕਰ ਲਿਆ, ਬ੍ਰੇਕਫਾਸਟ ਕਰ ਲਿਆ ਐਂਡ ਰੈਡੀ ਟੂ ਜੈਸਿਕਾ ਨੇ ਮੇਰੇ ਵਲੌਗਸ ਲਾਏ ਹੋਏ ਆ। ਇਹ ਮੇਰੇ ਵਲੌਗਸ ਲਗਾ ਕੇ ਦੇਖ ਰਹੀ, ਬਸ ਚੈੱਕ ਆਊਟ ਕਰਨ ਲੱਗੇ ਆ। ਸਾਡੇ ਲਗੇਜ ਵਗੈਰਾ ਅਸੀਂ ਸਾਰੇ ਪੈਕ ਕਰ ਲਏ, ਐਵਰੀਥਿੰਗ ਇਜ਼ ਡਨ। ਸੀਰੀਅਸਲੀ I really love this, really love it. I wish I could spend one more day at least here. So because ਨਾ ਸਾਡਾ ਟ੍ਰਿਪ ਸ਼ਾਰਟ ਸੀਗਾ ਐਕਚੁਅਲੀ। ਕੱਲ ਅਸੀਂ ਪਹਿਲਾਂ ਘਰੋਂ ਨਿਕਲਦੇ ਆ ਨਾ ਬੜਾ ਸਾਨੂੰ ਕਾਫੀ ਟਾਈਮ ਲੱਗ ਗਿਆ ਐਂਡ ਆਫਟਰ ਦੈਟ ਲੁੱਕ ਐਟ ਦੈਟ there is a seaplane going over there. I hope you can see that. That is a seaplane. It can land on the sea. Seriously ਜਾਣ ਨੂੰ ਦਿਲ ਨਹੀਂ ਕਰ ਰਿਹਾ। I wish ਕਿ I could spend one more day here but ਸਾਡੇ ਹੋਰ ਕਮਿਟਮੈਂਟਸ ਵੀ ਹੈਗੇ ਆ so we have to leave today and because the 4-5 hours ਲੱਗ ਜਾਂਦੇ ਘਰ ਜਾਂਦੇ ਆ ਵੀ। Anyways we enjoyed a lot and ਅਸੀਂ ਬਹੁਤ ਫਨ ਕੀਤਾ। I think everyone is ready now and we have to leave. Okay, bye beautiful place. We will come back again one day. Hi everyone, ਅਸੀਂ ਚੈੱਕ ਆਊਟ ਆਲਰੇਡੀ ਕਰ ਲਿਆ ਆ ਐਂਡ ਹੁਣ ਅਸੀਂ ਨਾ ਇੱਥੇ ਦੇ ਪੋਰਟ ਮੈਕਵਾਰੀ ਦੇ ਅਰਾਊਂਡ ਨਾ ਅਟਰੈਕਸ਼ਨਸ ਲੱਭ ਰਹੇ ਸੀ ਕਿ ਕਿੱਥੇ ਹੋਰ ਜਾ ਸਕੀਏ ਕਿ ਕੁਛ ਨਹੀਂ। ਹੁਣ ਸਾਨੂੰ ਇੱਕ ਜਗ੍ਹਾ ਲੱਭੀ ਆ ਉੱਥੇ ਜਿੱਦਾਂ ਟ੍ਰੇਲ ਬਣਿਆ ਹੋਇਆ ਨਾ ਜਾਣ ਵਾਸਤੇ, ਤੁਰਨ ਵਾਸਤੇ, ਨੇਚਰ ਦੇ ਵਿੱਚ ਪਾਰਕ ਜਿਹਾ ਕਾਈਂਡ ਆਫ ਉਹ ਕੋਈ ਜਗ੍ਹਾ ਹੈ ਉੱਥੇ। ਹੁਣ ਅਸੀਂ ਟਰਾਈ ਕਰਦੇ ਪਏ ਹਾਂ, ਜੇ ਸਾਨੂੰ ਮਿਲ ਗਈ ਈਜ਼ੀਲੀ then we will see. ਪਲਾਨ ਚੇਂਜ ਵੀ ਹੋ ਸਕਦਾ ਹੈ ਜੇ ਸਾਨੂੰ ਨਹੀਂ ਚੰਗਾ ਲੱਗਾ, we don't know yet, ਪਰ ਅਸੀਂ ਟਰਾਈ ਕਰ ਰਹੇ ਹਾਂ ਉੱਧਰ ਨੂੰ ਜਾਣ ਦੀ। it's around like 35 to 40 minutes track. Hi everyone, ਅਸੀਂ ਨਾ ਐਕਚੁਅਲੀ ਜਿਹੜੀ ਜਗ੍ਹਾ ਤੇ ਜਾਣਾ ਸੀ ਨਾ ਪਹਿਲਾਂ ਉਹ ਵਾਲੀ ਜਗ੍ਹਾ ਤਾਂ ਕੈਂਸਲ ਹੋ ਗਿਆ ਬਿਕੋਜ਼ ਅਸੀਂ ਜਦੋਂ ਉਹਦੇ ਨੇੜੇ ਪਹੁੰਚੇ ਨਾ ਬਹੁਤ ਜੰਗਲ ਜਿਹਾ ਏਰੀਆ ਸੀ ਕਾਈਂਡ ਆਫ ਤੇ ਉੱਥੇ ਕੋਈ ਵੀ ਨਹੀਂ ਸੀ ਜਾ ਰਿਹਾ, ਬਹੁਤ ਜ਼ਿਆਦਾ ਸੁੰਨਸਾਨ ਜਿਹਾ ਏਰੀਆ ਸੀ। ਫਿਰ ਅਸੀਂ ਸੋਚਿਆ ਕਿ ਨਹੀਂ ਅਸੀਂ ਨਹੀਂ ਜਾਣਾ, ਸ਼ਾਇਦ ਇੱਥੇ ਕੁਝ ਨਹੀਂ ਹੋਣਾ ਹੈਗਾ ਦੇਖਣ ਵਾਲਾ। ਸੋ ਹੁਣ ਇਨਸਟੈਡ ਅਸੀਂ ਫਿਰ ਆਪਣੀ ਸਿਟੀ ਵੱਲ ਨੂੰ ਜਾ ਰਹੇ ਸੀ ਐਂਡ ਰਸਤੇ ਦੇ ਵਿੱਚ ਇੱਕ ਹੋਰ ਇੱਕ ਹੋਰ ਏਰੀਆ ਸੀ। ਅਸੀਂ ਕਿਹਾ ਚਲੋ ਇੱਥੇ ਦੇਖਦੇ ਆ, ਨਾਲੇ ਹੁਣ ਲੰਚ ਦਾ ਟਾਈਮ ਹੋ ਗਿਆ, ਸਾਨੂੰ ਭੁੱਖ ਲੱਗੀ ਹੋਈ ਆ। ਸੋ ਪਹਿਲਾਂ ਅਸੀਂ ਇੱਥੇ ਲੰਚ ਕਰਕੇ ਦੈਨ ਫਿਰ ਅਸੀਂ ਫਸਟ ਸਟੈਪ 'ਚ ਦੇਖਦੇ ਹਾਂ ਕਿ ਇੱਥੇ ਅਗਰ ਕੁਝ ਹੋਇਆ ਨਾ ਦੇਖਣ ਨੂੰ। ਹਾਈ ਗਾਇਸ, ਹੁਣ ਅਸੀਂ ਨਾ ਇੱਥੇ ਪਹੁੰਚੇ ਕੰਟਰੀ ਰੋਇਲ ਇੰਡੀਅਨ ਕੁਜ਼ੀਨ ਕਰਕੇ ਆ। ਇੱਥੇ ਅਸੀਂ ਹੁਣ ਦੇਖਦੇ ਹਾਂ ਅਗਰ ਖੁੱਲ੍ਹਾ ਹੋਇਆ ਤਾਂ ਫਿਰ ਅਸੀਂ ਇੱਥੇ ਲੰਚ ਕਰਕੇ ਜਾਵਾਂਗੇ। ਇੱਥੇ ਆਏ ਹਾਂ ਇਸ ਰੈਸਟੋਰੈਂਟ। ਮੈਂ ਕਹਿ ਰਹੀ ਸੀ ਨਾ ਕਿ ਪਤਾ ਨਹੀਂ ਖੁੱਲ੍ਹੇ ਹੋਣੇ ਕਿ ਨਹੀਂ, ਓਪਨ ਹੀ ਸੀ ਇਹ। ਤੇ ਹੁਣ ਅਸੀਂ ਆਪਣੀ ਟੇਬਲ ਤੇ ਬੈਠ ਗਏ। ਚਲੋ ਦੇਖਦੇ ਹੁਣ ਮੈਨਿਊ 'ਚ ਕੀ ਹੈ। ਖਾਣਾ ਆ ਨਹੀਂ ਰਿਹਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਪਈ ਹੈ। ਮੈਂ ਫੀਲਿੰਗ ਸੋ ਟਾਇਰਡ। ਖਾਣੇ ਤੋਂ ਬਾਅਦ ਮੈਨੂੰ ਡੈਫੀਨੇਟਲੀ ਬਹੁਤ ਜ਼ਿਆਦਾ ਨੀਂਦ ਆਉਣੀ ਹੈ। ਸੋ ਗਾਇਸ ਦੇਖੋ ਸਾਡਾ ਖਾਣਾ ਆ ਗਿਆ। ਦੇਖੋ ਮੈਂ ਨਾ ਐਕਸਟਰਾ ਚਿੱਲੀ ਆਲਵੇਜ਼
ਚਾਹੇ ਮੈਂ ਥਾਈ ਰੈਸਟੋਰੈਂਟ ਜਾਵਾਂ, ਚਾਹੇ ਚਾਈਨੀਜ਼ ਜਾਵਾਂ, ਚਾਹੇ ਇੰਡੀਅਨ, ਮੇਰੀ ਚਿੱਲੀ ਦੇ ਨਾਲ ਹੁੰਦੀ ਹੈ। ਪਰ ਇੰਡੀਅਨ ਨਾਲ ਕਿੱਥੇ ਚੰਗਾ ਲੱਗਦਾ ਪੋਕੜਾ ਖਾਣਾ ਅਦਰਵਾਈਜ਼, ਸਪੈਸ਼ਲੀ ਮੇਰੇ ਵੱਲ। Hey guys, look at this place. ਅਸੀਂ ਨਾ ਹੁਣ ਲੰਚ ਕਰਕੇ ਆ ਕੇ ਇੱਥੇ ਆਏ ਸੀ, ਬਹੁਤ ਸਾਨੂੰ ਨਾਈਸ ਪਲੇਸ ਲੱਗੀ ਇੱਥੇ। ਇਹ ਬਹੁਤ ਸੋਹਣੀ ਪਲੇਸ ਹੈ, ਇੱਥੇ ਪੱਥਰ ਹੀ ਪੱਥਰ ਨੇ। ਸੋ ਥੋੜੀ ਦੇਰ ਬੈਠੇ ਅਸੀਂ, ਹੁਣ ਨਾਓ ਵੀ ਆ ਲੀਵਿੰਗ ਅਗੇਨ। ਇੰਸਟੈਂਟਲੀ ਤੁਹਾਨੂੰ ਠੰਡ ਲੱਗਣ ਲੱਗ ਪੈਂਦੀ, ਇੰਸਟੈਂਟਲੀ ਤੁਹਾਨੂੰ ਗਰਮੀ ਲੱਗਣ ਲੱਗ ਪੈਂਦੀ ਹੈ। ਚਲੋ ਹੁਣ ਚੱਲਦੇ ਹਾਂ। ਐਨੀਵੇਜ਼ ਇਟਸ ਬੈਟਰ ਟੂ ਲੀਵ ਨਾਓ ਆਈ ਥਿੰਕ। ਯੂ ਨੋ ਇਟ ਵਾਸ ਸਪ੍ਰਿੰਕਲਿੰਗ। ਘਰ ਚੱਲਦੇ ਹਾਂ, ਖਾਣਾ ਪੀਣਾ ਖਾ ਲਿਆ, ਘੁੰਮ ਲਿਆ, ਐਂਡ ਹੁਣ ਤਾਂ ਬਸ ਕੌਫੀ ਦਾ ਸਟਰੋਂਗ ਜਿਹਾ ਕੱਪ ਲੈ ਦੋ, ਉਹ ਪੀਂਦੇ ਜਾਂਦੇ ਆ, ਐਂਡ ਦੈਨ ਵੀ ਵਿਲ ਗੋ ਹੋਮ ਐਂਡ ਆਮ ਗੋਨਾ ਗੈਟ ਸਲੀਪੀ ਵੈਰੀ ਸੂਨ। कोरोना हट गया फिर मैं इंडिया आऊंगी। ओके इंडिया वाले हो मेरे फैमिली फ्रेंड्स सुन लो सारे, इफ कोरोना विल बी गॉन आई विल बी कमिंग टू इंडिया दिस ईयर। Not to India. Oh, I will be gone. My God. I will be gone to India. Crazy. I think probably Mercedes. I like this one. I don't like. Anyways, we got our coffee. Now it's all good. ਇੰਡੀਆ ਦੇ ਵਿੱਚ ਤਾਂ ਆਪਣੇ ਸਾਰੇ ਰਿਸ਼ਤੇਦਾਰਾਂ ਦੀ ਛੁੱਟੀਆਂ ਕੱਟਣ ਚੱਲ ਜਾਂਦੇ ਆ, ਕੋਈ ਕਿਤੇ ਪਹਿਲਾਂ ਜਾਂਦੇ ਹੁੰਦੇ ਸੀ। ਆਈ ਡੋਂਟ ਨੋ ਇਫ ਇਟਸ ਸਟਿਲ ਹੈਪਨਿੰਗ অর ਨਾਟ। ਹੁਣ ਹਜੇ ਵੀ ਹੁੰਦਾ ਕਿ ਨਹੀਂ। ਛੋਟੇ ਹੁੰਦੇ ਤਾਂ ਜਾਂਦੇ ਹੁੰਦੇ ਸੀ, ਬੜਾ ਮਜ਼ਾ ਆਉਂਦਾ ਸੀ। ਹੁਣ ਸਾਰਾ ਕੁਝ ਯਾਦਾਂ ਜਿਹੀਆਂ ਬਣੀਆਂ ਇੱਥੇ, ਤੇ ਬਸ ਇਹੀ ਹੋਆ ਕਿ ਹੌਲੀਡੇਜ਼ ਹੋਏ ਆਪਣੀ ਫੈਮਿਲੀ ਦੇ ਨਾਲ ਬਸ ਗੱਡੀ ਚੱਕੋ, ਨੇੜੇ ਦੇ ਡੈਸਟੀਨੇਸ਼ਨ ਉਹਨਾਂ ਤੇ ਜਾ ਕੇ 1-2 ਰਾਤਾਂ ਰਹੀਓ, ਉਹ ਬਹੁਤ ਫਨ ਲੱਗਦਾ। ਫਿਰ ਵੀ ਅਸੀਂ ਪਤਾ ਨਹੀਂ ਕੀ ਅਚੀਵ ਕਰ ਲਿਆ। ਮੇਰੀ ਅੱਜ ਐਨੀਵਰਸਰੀ ਮੇਰੇ ਲਈ ਕਰੋ। ਚਲੋ ਹੁਣ ਕਦੋਂ ਜਿਹੜਾ ਅੱਗੇ ਬਣੇ ਹੋਏ ਵਾਲੀਬਾਲ ਦੇ ਨੀਚੇ ਪਾਸ ਨਹੀਂ, ਮੇਰਾ ਸਪੈਸ਼ਲ ਡੇ, ਮੈਨੂੰ ਇਹ ਸਰਪ੍ਰਾਈਜ਼ ਦੇ ਦਿਓ ਐਟਲੀਸਟ। ਸਰਪ੍ਰਾਈਜ਼ ਵਰਡ ਇੰਨਾ ਮੂੰਹ ਤੇ ਚੜਿਆ ਹੋਇਆ ਨਾ, ਕਿਉਂਕਿ ਸਾਡੀ ਘਰ ਨੂੰ ਸਰਪ੍ਰਾਈਜ਼ ਮੰਗਦੇ ਨੇ, ਮੈਂ ਸਰਪ੍ਰਾਈਜ਼ ਦੇ ਦਿੰਦੀ। Gosh, look at this everyone. Suddenly ਮੁਝੇ ਹੁਣ ਧੁੱਪ ਨਿਕਲੀ ਸੀ ਪਹਿਲਾਂ।
traffic conditions are affecting the tunnel. Please reduce speed and observe all signs. Increase the distance to the vehicle ahead and listen to your radio. Hi everyone, ਹੁਣ ਅਸੀਂ ਨਾ ਟਨਲ ਵਿੱਚੋਂ ਜਾ ਰਹੇ ਹਾਂ, ਐਕਚੁਅਲੀ ਘਰ ਵਾਪਸ ਜਾ ਰਹੇ ਹਾਂ। ਹੁਣ ਮੈਂ ਤੁਹਾਨੂੰ ਦਿਖਾਇਆ ਨਾ, ਇਹ ਐਕਚੁਅਲੀ ਰੇਡੀਓ ਦੇ ਵਿੱਚ ਨਾ ਨੋਟੀਫਿਕੇਸ਼ਨ ਆਉਂਦੀ ਹੈ ਟਨਲ ਦੇ ਵਿੱਚ ਨਾ, ਉਹ ਥਰੂ ਦਾ ਮਾਈਕਸ ਉਹ ਬੋਲ ਕੇ ਦੱਸਦੇ ਆ, ਕਿਉਂਕਿ ਇੱਥੇ ਕੰਜੈਸ਼ਨ ਆ ਨਾ, ਉਹ ਬਹੁਤ ਕਾਫੀ ਟ੍ਰੈਫਿਕ ਜੈਮ ਹੋਇਆ, ਕਿਤੇ ਐਕਸੀਡੈਂਟ ਹੋਇਆ ਕਰਕੇ ਹੈਡ, ਉਹਦੇ ਲਈ ਤੁਹਾਨੂੰ ਨੋਟੀਫਾਈ ਕਰਦੇ ਰਹਿੰਦੇ ਆ, ਬਿਕੋਜ਼ ਯੂ ਕਾਂਟ ਹੀਅਰ ਇਟ, ਬਿਕੋਜ਼ ਸਾਡੇ ਗਲਾਸ ਵਿੰਡੋਜ਼ ਆਪੇ ਆ ਨਾ, ਤੁਸੀਂ ਸੁਣ ਨਹੀਂ ਸਕਦੇ। ਦੈਨ ਯੂ ਕੈਨ ਟਰਨ ਔਨ ਦਾ ਰੇਡੀਓ, ਆਪਣੀ ਕਾਰ ਦਾ ਰੇਡੀਓ ਟਰਨ ਔਨ ਕਰ ਲਓ, ਬਸ ਇੱਦਾਂ ਜਿਹੜਾ ਮਰਜ਼ੀ ਚੈਨਲ ਲਗਾ ਲਓ, ਯੂ ਡੋਂਟ ਨੀਡ ਏ ਸਪੈਸੀਫਿਕ ਚੈਨਲ, ਤੁਸੀਂ ਜਿਹੜਾ ਮਰਜ਼ੀ ਔਨ ਕਰ ਲਓ, ਉਹਦੇ ਵਿੱਚ ਥੋੜੀ ਕੁ ਦੇਰ ਬਾਅਦ ਉਹੀ ਨੋਟੀਫਿਕੇਸ਼ਨ ਆਪਣੇ ਆਪ ਆਉਣ ਲੱਗ ਪੈਣੀ ਤੁਹਾਡੇ ਰੇਡੀਓ 'ਚ ਵੀ, ਜਿਹੜੀ ਉਹ ਬੋਲ ਰਹੇ ਟਨਲ ਦੇ ਵਿੱਚ, ਉਹ ਆਪਣੇ ਆਪ ਕਨੈਕਟ ਹੋ ਜਾਂਦਾ ਉਹਦੇ ਨਾਲ। ਨੂੰ ਨੋਟੀਫਾਈ ਕਰ ਰਹੇ ਸੀ। ਐਂਡ ਦੇਖੋ ਐਕਚੁਅਲ 'ਚ ਇੱਥੇ ਬਹੁਤ ਜ਼ਿਆਦਾ ਕੰਜੈਸ਼ਨ ਹੈ, ਐਕਸੀਡੈਂਟ ਹੋਇਆ ਜਾਂ ਕੁਛ ਨਾ ਕੁਛ ਹੈਗੀ ਪ੍ਰੋਬਲਮ ਹੋ ਗਈ, ਤੇ ਉਹਦੇ ਕਰਕੇ ਉਹ ਦੱਸ ਰਹੇ ਤੁਹਾਨੂੰ ਕਿ ਇੱਥੇ ਤੁਹਾਨੂੰ ਟਾਈਮ ਲੱਗ ਜਾਣਾ, ਸੋ ਗੋ ਸਲੋ ਨਾ, ਕਿ ਪਿੱਛੋਂ ਥੋੜਾ ਆਪਣਾ ਡਿਸਟੈਂਸ ਰੱਖੋ ਕਾਰਾਂ ਦੇ ਵਿੱਚ, ਇੱਕਦਮ ਆ ਕੇ ਅਗਰ ਤੁਸੀਂ ਪਿੱਛੋਂ 80 ਦੀ ਸਪੀਡ ਤੇ ਆ ਰਹੇ ਹੋ, ਇੱਕਦਮ ਸਟਾਪ ਕਰਨਾ ਫਿਰ ਔਖਾ ਹੈ ਨਾ ਅੱਗੇ, ਕਿਉਂਕਿ ਜ਼ਿਆਦਾ ਟ੍ਰੈਫਿਕ ਹੈ। So I just wanted to show you guys this, okay, because even I saw this thing first time in the tunnel, and ਪਹਿਲਾਂ ਕਦੀ ਨਹੀਂ ਇਹ ਮੈਂ ਦੇਖਿਆ, ਤੇ ਉਹ ਅਨਾਉਂਸਮੈਂਟ ਬਾਹਰ ਵੀ ਕਰ ਰਹੇ ਆ, I could hear it but can't hear it properly, ਕੁਛ ਬੋਲ ਰਹੀ ਹੈ, ਇੱਦਾਂ ਸੁਣ ਰਹੀ ਹੈ, ਪਰ ਐਗਜ਼ੈਕਟਲੀ ਸਮਝ ਨਹੀਂ ਆ ਰਿਹਾ ਕਿ ਕੀ ਕਹਿ ਰਹੇ ਹਨ। ਥਰੂ ਦਾ ਰੇਡੀਓ ਯੂ ਕੈਨ ਅੰਡਰਸਟੈਂਡ, ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਕਿ ਐਗਜ਼ੈਕਟਲੀ ਕੀ ਹੋਇਆ ਹੈ। ਸੋ ਦਿਸ ਇਜ਼ ਅ ਗੁੱਡ ਥਿੰਗ।